साढ़े एक कारगर 5 करोड़ की लागत ना कांग्रेस के टाइम भेजा सगा एम पी ने वो ना होस्पिटल बन गया सगा पर डिस्पेंसरी का दर्जा सगा पर मैं आते ने जोड़ा वह सी एल सी का जोड़ा हैगा है लोया ताकि होस्पिटल 25 बिस्तरे का बन सके सो सारा ही परमिशन मिल गई सारा कंप्लीट हो गया किसी का ऑपरेशन होना हो रहा जी लाइट चले जाती सगी तो ऑपरेशन उत्थे रुक जाता सगा सब तो पहला मैं 30 लाख रुपए की लागत के नाल मंजूर करा के इतने होटलाइन जड़ी हुई फिर बच्चे गलत सोसाइटियां वाल गलत पासे चले गए थे साडे नशियां वाल इतने डिडक्शन सेंटर जोड़ा मैं खुलवाया वो बच्चे अज बिल्कुल नशा छड्ड गए मैं अज मैं खुशी होंगी है कंगणापुर जोड़ा गढ़ी में जाता सगा वो मैं सब तो पहला आते नहीं चौड़ा किया ताकि कोई एक्सीडेंट लोगों को कोई दिक्कत ना आवे। सत श्री अकाल मैं थोड़ा अमनदीप सिंह गढ़ी तो तुम देख रहे हो निरपक्ष पोस्ट अज पहुंचे हाँ बड़ा चौर चौधरी दर्शन लाल मंगूपुर जी उन्होंने दफ्तर में जो कि मौजूदा एम एल ए ने हुण तक बड़ा चौर के जिहड़े की विकास होए ने एजुकेशन के संबंध के सेहत सहूलतों के संबंध के फिर बड़ा चौर के कंस्ट्रक्शन लाइन की गल कर लीए पहलां दे की हालात से हुण दे की हालात ने सो आओ आप चौधरी दर्शन लाल मंगूपुर जी उन्होंने गलबात करा इन हालातों के बारे जे चौधरी जी साहब साढ़े ने जोड़ा वो चानना पाओगे सत श्री अकाल सर। हाँ जी पहला तो मैं थोड़ा चैनल वाले वीर का तय दिलों धन्यवाद करदा तुसी साढ़े इलाके का जड़ा है विकास होया इनू अपने चैनल पर दिखा रहे हैं सानू भी दसना चाहिए भाई जे साडे च कमियां होण त्रुटियां होण तुहाडे चैनल दसदे आ फिर असी जड़ा है उस काम नू भी अगे नेपरे चाढ़न की कोशिश करते हैं। अज मैनू खुशी बड़ी है तुसी अज गुआंढी हो के बहुत दिनों बाद जड़ा है साढ़े 4 साल बाद दर्शन दिते हैं अज मैं अपने विकास के कामों का तुसी वेरवा पुछना है अज तुसी जदों कंगणापुर तो पहला तो तुसी गढ़शंकर रोड नू जा ही नहीं दे सकते इन्ना माड़ा हाल सीगा लोकी पैदल भी चल नहीं सकते असी 3.5 करोड़ के करीब रुपया खर्च के असी जिहड़ी इस सड़क नू ऊंची चक के कंप्लीट किया ताकि इत्थे जिहड़े लोकी बड़े आराम दे नाल जा सकन नहीं पानी खड़ता सीगा लोकी पैदल क्या गड्डी विच भी नहीं जा सकते फिर तुसी जिहड़ा भद्दी रोड देखिया इत्थे भी बहुत बुरा हाल सीगा ये जिहड़ी सड़क है नूरपुर बेदी और श्री आनंदपुर साहब नू भी ये सड़क मिलती है सो असी जिहड़ा हैगा बड़ा चौर तो लैके नूरपुर बेदी तक इस सड़क नू 18 फुट तो लैके 23 फुट किया ताकि लोगों श्री आनंदपुर साहब जाने जी है सहूलत हो जाए कोई दिक्कत ना आए इसी तरह अज तक बड़ा चौर के कोई भी सड़क 18 फुटी मंडी बोर्ड ने कदे बनाई नहीं सी मैं कैप्टन अमरिंदर सिंह का तह दिलों धन्यवाद करदा मुख्यमंत्री का जिन्होंने साढ़े इलाके 18 फुटिया सड़क मंडी बोर्ड तो बनवा के दतियाँ वो सड़क जी है रत्याल तो जी है मैं पिंड सिंहपुर जिहड़ी कि गढ़शंकर तो श्री आनंदपुर साहब नू सड़क जाती है वो मिल जाती है वो भी करीब 11 करोड़ की लागत नाल जिहड़ी असी सड़क वो कंप्लीट की हैगी 18 फुटी 10 फुट तो 18 फुट इसी तरह जिहड़ी हैगी है मंजारी तो असी खुरदा तक वो भी जिहड़ी है 10 फुट तो असी 18 फुटी सड़क की है वो भी करीब असी 3.5 करोड़ रुपये की लागत लाई है इसी तरह काठगढ़ तो असी जिहड़ा है बाबा सरवनदास डेरा बौड़ी साहब जिहड़ा हैगा वो भी जिहड़ी सड़क 10 फुटी थी उत्थे नू भी असी करीब 3.5 करोड़ के लगभग उस तो भी उपर जिहड़ा रुपए खर्च के उन्हूं कंप्लीट किया उत्थे पुड़ियां बहुत बन आईयां सीगियां जिहड़े पिंड 5-7 उत्थे लागे छागे वसदे सीगे जदों बरसात पैंदी थी वो पैदल भी जा नहीं ते सकदे इस करके पुड़ियां असी जिहड़ियां कंप्लीट कर दित्तियां असी उस रोड नू बाईपास कढ के किसे नू दिक्कत ना आवे वो भी पूरा किया इसी तरह बेट एरिए दे विच अज तक किसी ने भी 18 फुटी सड़क नहीं बनाई असी रामपुर तो लैके जिहड़ा मुत्तों ते घुमा के जिहड़ी सड़क है असी जिहड़ी हैगी है माणेवाल पिंड दे विचों घुमा के मुत्तों जिहड़ी हैगी नाल मलाई है रामपुर ते सुजवाल तो रामपुर सुजवाल तो लैके उन्हां पिंडां तो हो के वाया माणेवाल विलेज ते मुत्तों नू जिहड़ी असी बाईपास नू मिला दित्ती है
ਇਹਦੇ ਵਿੱਚ ਕੋਈ 4-5 ਕਰੋੜ ਰੁਪਏ ਦੇ ਕਿਵੇਂ ਲਗਭਗ ਖਰਚਾ ਆਇਆ। ਸੋ ਕਹਿਣ ਦਾ ਮੇਰਾ ਭਾਵ ਹੈਗਾ ਵੀ ਇਸੇ ਤਰ੍ਹਾਂ ਸਾਡੇ ਇੱਕ ਇਤਿਹਾਸਕ ਗੁਰਦੁਆਰਾ ਚਾਂਦਪੁਰ ਰੁੜਕੀ ਬਾਬਾ ਗੁਰਦਿੱਤਾ ਜੀ ਦਾ, ਜਿਹੜਾ ਇੱਕ ਇਸ ਇਲਾਕੇ ਦਾ ਮੰਨਿਆ ਪਰਮੰਨਾ ਗੁਰਦੁਆਰਾ ਇਤਿਹਾਸਕ ਹੈ। ਬਾਬਾ ਗੁਰਦਿੱਤਾ ਜੀ ਨੇ ਕਿਸੇ ਟਾਈਮ ਉੱਥੇ ਵਿਸ਼ਰਾਮ ਕੀਤਾ ਸੀਗਾ। ਸੋ ਉੱਥੇ ਨੂੰ ਵੀ ਅਸੀਂ ਸਭ ਤੋਂ ਪਹਿਲਾਂ 18 ਫੁੱਟੀ ਸੜਕ ਬਣਾਵਾਂਗੇ, ਜਿਹਦੇ 60 ਲੱਖ ਰੁਪਈਆ ਲਗਭਗ ਖਰਚਾ ਆਇਆ, ਉਹ ਵੀ ਅਸੀਂ ਜਿਹੜੀ ਹੈ ਕੰਪਲੀਟ ਕੀਤੀ। ਫਿਰ ਸਭ ਤੋਂ ਵੱਧ ਅਸੀਂ ਜਿਹੜਾ ਹੈਗਾ ਹਰੇਕ ਪਿੰਡ ਦੇ ਵਿੱਚ 15-16 ਸਾਲ ਹੋ ਗਏ ਸੀਗੇ ਪਿੰਡਾਂ ਦੀਆਂ ਫੇਰਨੀਆਂ ਨੂੰ, ਜਿਹੜੀਆਂ ਕਿ ਕਦੇ ਵੀ ਪ੍ਰੀਮਿਕਸ ਪਾਈ ਨਹੀਂ ਸੀਗੀ ਜਦ ਤੋਂ ਬਣੀਆਂ। ਸੋ ਅਸੀਂ ਸਾਰੇ ਪਿੰਡਾਂ 'ਚ ਤਕਰੀਬਨ ਅਸੀਂ ਉਹ ਕੰਪਲੀਟ ਕਰ ਦਿੱਤੇ। ਕੁਛ ਪਿੰਡ ਜਿਹੜੇ ਰਹਿ ਗਏ ਉਹ ਅਸੀਂ ਜਿਹੜੀ ਹੈਗੀ ਹੁਣ ਉਹਨਾਂ ਨੂੰ ਜਿਹੜੀ ਹੈਗੀ ਪਰਮਿਸ਼ਨ ਮਿਲ ਗਈ, ਉਹ ਜਿਹੜਾ ਹੈਗਾ ਟੈਂਡਰ ਪਾਸ ਹੋ ਗਏ, ਉਹ ਵੀ ਜਲਦੀ ਜਿੱਥੇ ਪ੍ਰੀਮਿਕਸ ਪੈਣ ਦਾ ਜਿਹਨਾਂ ਨੇ ਪੀਰੀਅਡ ਪੂਰਾ ਕਰਤਾ ਉਹ ਵੀ ਅਸੀਂ ਜਿਹੜੇ ਪੂਰੀ ਕਰਨ ਜਾ ਰਹੇ ਹਾਂ। ਮੇਰਾ ਨਿੱਜੀ ਹੈਗਾ, ਅੱਜ ਮੈਂ ਕੱਲ੍ਹ ਵੀ CM ਸਾਹਿਬ ਨੂੰ ਮਿਲ ਕੇ ਆਇਆ, 4 ਸੜਕਾਂ ਜਿਹੜੀਆਂ ਹੈਗੀਆਂ ਮੈਂ 18 ਫੁੱਟੀਆਂ ਬਣਾਉਣਾ ਚਾਹੁੰਦਾ ਮਹਿੰਦਪੁਰ ਤੋਂ ਕੁੜਮਜਾਰੇ ਨੂੰ, ਔਰ ਇਸੇ ਤਰ੍ਹਾਂ ਜਿਹੜਾ ਹੈਗਾ ਸਾਹਿਬ IT ਬਣਾਈ ਆ ਉੱਥੇ 1.5 ਕਿਲੋਮੀਟਰ ਆ, ਉੱਥੇ ਨੂੰ ਵੀ 18 ਫੁੱਟੀ ਸੜਕ ਹੈ। ਇਸੇ ਤਰ੍ਹਾਂ ਅਸੀਂ ਬੜਾ ਤੌਰ 'ਤੇ ਆਪਣੇ ਅਸੀਂ ਬਾਈਪਾਸ ਨੂੰ ਮਿਲਣਾ ਚਾਹੁੰਦੇ ਸਿੱਧੇ ਮਾਜਰੇ ਨੂੰ। ਸੋ ਕਹਿਣ ਦਾ ਭਾਵ ਹੈ ਇਸੇ ਤਰ੍ਹਾਂ ਜਿਹੜੀ ਇੱਕ ਸੜਕ ਸਾਡੀ ਇਹ ਹੈ ਜਿਹੜਾ 80 ਲੱਖ ਦੀ ਲਾਗਤ ਨਾਲ ਕੰਗਣਾ ਪੁਲ ਬੇੜ ਦੇ ਏਰੀਏ ਨੂੰ ਅਸੀਂ ਜਿਹੜਾ ਹੈਗਾ 80 ਲੱਖ ਦਾ ਪੁਲ ਬਣਾ ਕੇ ਦਿੱਤਾ ਹੈਗਾ। ਉਹ ਸੜਕ ਵੀ ਛੋਟੀ ਹੈ, ਅਸੀਂ ਜਿਹੜੀ ਮੰਡ ਵਿੱਚ ਸੜਕ ਅਸੀਂ ਬਣਾਈ 18 ਫੁੱਟੀ, ਅਸੀਂ ਇਸ ਪੁਲ ਤੋਂ ਲੈ ਕੇ ਉੱਥੇ ਤੱਕ ਵੀ 18 ਫੁੱਟੀ ਸੜਕ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। CM ਸਾਹਿਬ ਨੇ ਹਾਂ ਭਰਤੀ, ਇਸ ਕਰਕੇ ਉਹ ਵੀ ਜਲਦੀ ਅਸੀਂ ਬਣਾ ਕੇ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕਰਾਂਗੇ। ਫਿਰ ਸਭ ਤੋਂ ਵੱਡਾ ਇੱਕ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਤੁਸੀਂ ਵੀ ਕਾਫੀ ਪੜ੍ਹੇ ਲਿਖੇ ਹੈ, ਅਸੀਂ ਐਗਰੀਕਲਚਰ ਕਾਲਜ ਲੈ ਕੇ ਆਏ, ਖੇਤੀਬਾੜੀ ਕਾਲਜ, ਜਿਹੜੇ ਕਿ ਸਾਡੇ ਮੁੰਡੇ +2 ਤੋਂ ਬਾਅਦ BSc ਜਿਹੜੇ ਆਪਣੇ ਘਰ ਤੋਂ ਖਾਣਾ ਖਾ ਕੇ ਬਲਵਾਲ ਸੌਂਖੜੀ ਜਿਹੜਾ ਕਰਿਆ ਕਰਨਗੇ। ਇਸੇ ਤਰ੍ਹਾਂ ITI ਅਸੀਂ ਜਿਹੜੀ ਹੈਗੀ ਸਾਹਵੇ ਲੈ ਕੇ ਆਏ, ਉਹਦੇ ਵਿੱਚ ਵੀ ਜਿਹੜੇ ਹੈਗੇ ਸਾਡੇ ਬੱਚੇ, ਅੱਜ ਲੋੜ ਹੈ ITI ਦੀ, ਜਿਹੜੇ ਕਿ ਬੱਚੇ ਖੁਦ ਜਿਹੜਾ ਕੋਈ ਨਾ ਕੋਈ ਕੰਮ ਸਿੱਖ ਕੇ ਤਾਂ ਕਿ ਆਪਣੇ ਪੈਰਾਂ 'ਤੇ ਖੜ੍ਹੇ ਹੋਣਗੇ, ਉਹ ਵੀ ਅਸੀਂ ਜਿਹੜਾ ਹੈਗਾ ਉੱਥੇ ਵੀ ਐਡਮਿਸ਼ਨ ਮਿਲ ਰਹੀ ਹੈ, ਉਹ ਵੀ ਜਿਹੜਾ ਅਸੀਂ ਕਰਕੇ ਜਿਹੜੀ 4 ਮਹੀਨੇ 'ਚ ਕੰਪਲੀਟ ਕਰ ਦੇਣੀ ਹੈ। ਅੱਜ ਜਿਹੜੀ ਹੈਗੀ ਆ ਅਸੀਂ ਸਾਹਵੇ ਦੇ ਵਿੱਚ ਅਸੀਂ 5 ਕਮਰੇ ਸਾਨੂੰ ਮਿਲ ਗਏ, ਉਹਦੇ ਵਿੱਚ ਅਸੀਂ ਜਿਹੜੇ ਹੈਗੀਆਂ ਕਲਾਸਾਂ ਚਾਲੂ ਕਰ ਦੇਣੀਆਂ ਹੈਗੀਆਂ। ਜੀ ਸਰ, ਮੇਰਾ ਇੱਕ ਕੁਐਸਚਨ ਆ, ਐਜੂਕੇਸ਼ਨ ਸਿਸਟਮ ਵਿੱਚ ਤੁਸੀਂ ਬਹੁਤ ਵਧੀਆ ਬਦਲਾਅ ਕਰ ਰਹੇ ਹੋ, ਵੈਸੇ ਬਹੁਤ ਮਾਣ ਦੀ ਗੱਲ ਆ ਆਪਣੇ ਲੋਕਾਂ ਲਈ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਬਹੁਤ ਵਧੀਆ ਸਹੂਲਤਾਂ ਦੇ ਰਹੇ ਹੋ। ਆਉਣ ਵਾਲੇ ਸਮੇਂ ਵਿੱਚ ਕੰਸਟਰਕਸ਼ਨ ਲਾਈਨ ਦੀ ਗੱਲ ਕਰ ਲਈਏ, ਐਜੂਕੇਸ਼ਨ ਸਿਸਟਮ ਦੀ ਗੱਲ ਕਰ ਲਈਏ, ਜਾਂ ਫਿਰ ਆਪਾਂ ਸਿਹਤ ਸਹੂਲਤਾਂ ਦੀ ਗੱਲ ਕਰ ਲਈਏ, ਕਿਉਂਕਿ ਮੋਹਰੇ ਵੋਟਾਂ ਵੀ ਆ ਰਹੀਆਂ ਜੀ, ਆਉਣ ਵਾਲੇ ਸਮੇਂ ਵਿੱਚ ਲੋਕਾਂ ਨੂੰ ਹੋਰ ਕੀ ਤੁਸੀਂ ਫਾਇਦੇ ਦਿਓਗੇ ਜੀ? ਅਸੀਂ ਸਭ ਤੋਂ ਪਹਿਲਾਂ ਇੱਕ ਤੁਹਾਨੂੰ ਹੈਲਥ ਬਾਰੇ ਦੱਸਣਾ ਚਾਹੁੰਦਾ। ਸਾਡੇ ਇੱਕ ਕਾਠਗੜ੍ਹ 5 ਕਰੋੜ ਦੀ ਲਾਗਤ ਨਾਲ ਕਾਂਗਰਸ ਦੇ ਟਾਈਮ ਭੇਜਿਆ ਸੀਗਾ MP ਨੇ, ਉਹਦੇ ਨਾਲ ਹੋਸਪਿਟਲ ਬਣ ਗਿਆ ਸੀਗਾ, ਪਰ ਉਹਨੂੰ ਡਿਸਪੈਂਸਰੀ ਦਾ ਦਰਜਾ ਸੀਗਾ, ਪਰ ਮੈਂ ਆਉਂਦੇ ਨੇ ਜਿਹੜਾ ਉਹਨੂੰ CSC ਦਾ ਜਿਹੜਾ ਹੈਗਾ ਹੈ ਦਵਾਇਆ ਤਾਂ ਕਿ ਹੋਸਪਿਟਲ 25 ਬਿਸਤਰੇ ਦਾ ਬਣ ਸਕੇ। ਸੋ ਸਾਰੇ ਹੀ ਪਰਮਿਸ਼ਨ ਮਿਲ ਗਏ, ਸਾਰਾ ਕੰਪਲੀਟ ਹੋ ਗਿਆ, ਸਟਾਫ ਦੀ ਅਜੇ ਜ਼ਰੂਰ ਕਮੀ ਹੈ, ਅਸੀਂ ਉਹ ਜਲਦੀ ਜਿਹੜੇ ਹੈਗੇ ਕਰੋਨਾ ਦੀ ਵਜ੍ਹਾ ਨਾਲ ਕਮੀ ਹੈ ਉਹ ਅਸੀਂ ਜਲਦੀ ਜਿਹੜੀ ਹੈਗੀ ਹੈ ਪੂਰੀ ਕਰ ਦੇਣੀ ਹੈ। ਇਸੇ ਤਰ੍ਹਾਂ ਜਿਹੜਾ ਆਪਣੇ ਬਲਾਚੌਰ ਹੈਗਾ, ਇੱਥੇ ਹੋਟਲਾਈਨ ਨਹੀਂ ਸੀਗੀ, ਬੜੀ ਮੈਂ ਜਦੋਂ ਕਿਸੇ ਦਾ ਆਪਰੇਸ਼ਨ ਹੋਣਾ ਹੋ ਰਿਹਾ ਜੇ ਲਾਈਟ ਚਲੇ ਜਾਂਦੀ ਸੀਗੀ ਤਾਂ ਆਪਰੇਸ਼ਨ ਉੱਥੇ ਰੁਕ ਜਾਂਦਾ ਸੀਗਾ। ਸਭ ਤੋਂ ਪਹਿਲਾਂ ਮੈਂ 30 ਲੱਖ ਰੁਪਏ ਦੀ ਲਾਗਤ ਦੇ ਨਾਲ ਮਨਜ਼ੂਰ ਕਰਾ ਕੇ ਇੱਥੇ ਹੋਟਲਾਈਨ ਜਿਹੜੀ ਮਨਜ਼ੂਰ ਕਰਾਈ। ਫਿਰ ਬੱਚੇ ਗਲਤ ਸੁਸਾਇਟੀਆਂ ਵੱਲ, ਗਲਤ ਪਾਸੇ ਚਲੇ ਗਏ ਸੀਗੇ ਸਾਡੇ ਨਸ਼ਿਆਂ ਵੱਲ, ਇੱਥੇ ਡਿਡਕਸ਼ਨ ਸੈਂਟਰ ਜਿਹੜਾ ਮੈਂ ਖੁਲਵਾਇਆ। ਤੁਹਾਨੂੰ ਮੈਂ ਇੱਕ ਹੋਰ ਦੱਸਣਾ ਚਾਹੁੰਦਾ, ਜਦੋਂ ਨਸ਼ਿਆਂ ਨੂੰ ਪੂਰੀ ਇੱਥੇ ਬਲਾਚੌਰ ਦੇ ਵਿੱਚ ਠੱਲ ਪੈ ਗਈ ਤਾਂ 1,350 ਬੰਦੇ ਦਾ ਅਸੀਂ ਜਿਹੜਾ ਹੈਗਾ ਇੱਥੇ ਇਲਾਜ ਕਰਾਇਆ ਸੀ। 850 ਬਲਾਚੌਰ, 450 ਸੜੋਆ, 50 ਜਿਹੜੇ ਹੈਗੇ ਕਾਠਗੜ੍ਹ ਦੇ ਵਿੱਚ, ਉਹ ਬੱਚੇ ਅੱਜ ਬਿਲਕੁਲ ਨਸ਼ਾ ਛੱਡ ਗਏ। ਮੈਂ ਅੱਜ ਮੈਨੂੰ ਖੁਸ਼ੀ ਹੁੰਦੀ ਹੈ ਮਹਿਸੂਸ ਵੀ ਜੇ ਡਿਡਕਸ਼ਨ ਸੈਂਟਰ ਖੋਲ੍ਹਿਆ ਸੀਗਾ ਤਾਂ ਜਿਹੜਾ ਇੱਥੇ ਵਧੀਆ ਜਿਹੜਾ ਹੈਗਾ ਇਹਦਾ ਫਾਇਦਾ ਸਾਨੂੰ ਇਲਾਕੇ ਨੂੰ ਹੋਇਆ ਹੈਗਾ। ਬਾਕੀ ਸਰ, ਅਗਲਾ ਮੇਰਾ ਕੁਐਸਚਨ ਹੈ ਕਿ ਇੱਕ ਸਿਆਸੀ ਖਲਲ ਮਚ ਰਿਹਾ ਆ ਪੂਰੇ ਆਪਾਂ ਪੰਜਾਬ ਸਟੇਟ ਦੀ ਗੱਲ ਕਰ ਲਈਏ, ਅਕਾਲੀ ਦਲ ਅਤੇ ਬਸਪਾ ਦਾ ਗੱਠਜੋੜ ਹੋ ਜਾਂਦਾ ਆ, ਇਸ ਗੱਠਜੋੜ ਨੂੰ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਵੀ ਇਹਨਾਂ ਦੀਆਂ ਪਾਰਟੀਆਂ ਦਾ ਵੈਸੇ ਆਪਣਾ ਆਪਣਾ ਹੈ ਵਿਚਾਰ, ਜੋ ਵੀ ਇਹਨਾਂ ਨੇ ਕੀਤਾ ਉਹ ਤਾਂ ਇਹਨਾਂ ਨੇ ਸੋਚ ਸਮਝ ਕੇ ਕੀਤਾ ਹੋਊਗਾ। ਪਰ ਮੈਂ ਇੱਕ ਜ਼ਰੂਰ ਕਹਿੰਦਾ, ਲੋਕ ਵਿਕਾਸ ਚਾਹੁੰਦੇ ਆ, ਅੱਜ ਕੱਲ੍ਹ ਪੜ੍ਹੇ ਲਿਖੇ ਆ, ਕੰਮ ਚਾਹੁੰਦੇ ਆ, ਇਸ ਕਰਕੇ ਅਸੀਂ ਪਿੰਡਾਂ ਦੀ ਜਿਹੜੀ ਹੈਗੀ ਨੁਹਾਰ ਬਦਲੀ। ਪਿੰਡਾਂ ਵਿੱਚ ਤੁਸੀਂ ਕਿਸੇ ਪਾਸੇ ਜਾ ਕੇ ਘੁੰਮ ਕੇ ਦੇਖ ਲਿਓ ਵੀ ਜਿਹੜਾ 25-25 ਸਾਲ ਵਿੱਚ 20 ਸਾਲ ਵਿੱਚ ਨਹੀਂ ਕੰਮ ਹੋਇਆ ਉਹ ਅਸੀਂ ਜਿਹੜੇ ਕੰਮ ਕਰ ਦਿੱਤੇ। ਸੋ ਹਰੇਕ ਵਿਕਾਸ ਚਾਹੁੰਦਾ, ਕੰਮ ਚਾਹੁੰਦਾ ਵੀ ਇਲਾਕੇ ਦੀ ਡਿਵੈਲਪਮੈਂਟ ਹੋਵੇ। ਜਿਸ ਇਲਾਕੇ ਦੀ ਡਿਵੈਲਪਮੈਂਟ ਤਦੇ ਹੋ ਸਕਦੀ ਹੈ, ਸੜਕਾਂ ਠੀਕ ਹੋਣ, ਐਜੂਕੇਸ਼ਨ ਠੀਕ ਹੋਵੇ, ਹੈਲਥ ਅਧਿਕਾਰਾਂ ਦਾ ਕੰਮ ਠੀਕ ਹੋਵੇ। ਤਾਂ ਇਸੇ ਤਰ੍ਹਾਂ ਮੈਂ ਜਿਹੜਾ ਮੰਡ ਦੇ ਵਿੱਚ ਸਾਡੇ ਪਲੱਸ ਟੂ ਕੋਈ ਸਕੂਲ ਨਹੀਂ ਹੈ, ਮੈਂ ਜਲਦੀ ਜਿਹੜਾ ਹੈਗਾ ਵੇਟ ਏਰੀਏ ਦੇ ਵਿੱਚ ਵੀ ਹਾਇਰ ਸੈਕੰਡਰੀ ਸਕੂਲ ਜਿਹੜੇ ਹੈਗੇ ਉਹ ਬਣਵਾ ਰਿਹਾ ਤਾਂ ਕਿ ਬੱਚਿਆਂ ਨੂੰ ਦੂਰ ਜਾਣਾ ਨਾ ਪਵੇ। ਐਮਐਲਏ ਸਾਹਿਬ, ਮੇਰਾ ਇੱਕ ਹੋਰ ਸਵਾਲ ਹੈ ਜੀ। ਪਿਛਲੇ ਸਾਲ ਦੇ ਵਿੱਚ ਜਿਹੜਾ ਕਰੋਨਾ ਆਪਣੇ ਦੇਸ਼ ਦੇ ਵਿੱਚ ਆਇਆ ਸੀਗਾ, ਕਰੋਨਾ ਦੇ ਨਾਲ ਲੋਕਾਂ ਦਾ ਆਰਥਿਕ ਤੌਰ 'ਤੇ, ਮਾਨਸਿਕ ਤੌਰ 'ਤੇ, ਸਰੀਰਕ ਤੌਰ 'ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਆ। ਅਤੇ ਪਹਿਲੀ ਵੇਵ ਆਈ ਸੀ ਉਹਦੇ ਵਿੱਚ ਵੀ ਕਾਫੀ ਨੁਕਸਾਨ ਹੋਇਆ, ਲੋਕਾਂ ਦੇ ਕੰਮ ਠੱਪ ਹੋ ਗਏ। ਦੂਸਰੀ ਵੇਵ ਆਈ ਉਹਦੇ ਵਿੱਚ ਵੀ ਲੋਕਾਂ ਦਾ ਬਹੁਤ ਨੁਕਸਾਨ ਆਇਆ। ਅਤੇ ਹੁਣ ਤੀਸਰੀ ਵੀ ਜਿਹੜੀ ਆ, ਮਾਹਿਰਾਂ ਦਾ ਕਹਿਣਾ ਕਿ ਤੀਸਰੀ ਵੇਵ ਵੀ ਜਿਹੜੀ ਉਹ ਬੱਚਿਆਂ ਉੱਤੇ ਭਾਰੀ ਪੈ ਸਕਦੀ ਆ, ਉਹਦੀ ਆਉਣ ਦੀ ਸ਼ੰਕਾ ਹੈਗੀ ਆ। ਸੋ ਕਰੋਨਾ ਬਾਰੇ ਤੁਹਾਡੇ ਕੀ ਵਿਚਾਰ ਆ ਜੀ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ? ਮੈਂ ਤੁਹਾਡੇ ਚੈਨਲ ਥਰੂ ਬੜਾ ਚੌਰ ਹਲਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਜਦੋਂ ਪਹਿਲੀ ਲਹਿਰ ਚੱਲੀ ਕਰੋਨਾ ਦੀ, ਤੁਸੀਂ ਬੜਾ ਸਾਥ ਦਿੱਤਾ ਪੰਜਾਬ ਦਾ। ਸਭ ਤੋਂ ਪਹਿਲਾਂ ਪੰਜਾਬ ਦਾ ਕੰਟਰੋਲ ਰਿਹਾ, ਜ਼ਰੂਰ ਆਰਥਿਕ ਤੰਗੀ ਆਈ, ਬਹੁਤ ਪਰੇਸ਼ਾਨੀਆਂ ਹੋਈਆਂ ਛੋਟੇ ਜ਼ਿਮੀਂਦਾਰ ਨੂੰ ਆਈ, ਛੋਟੇ ਦੁਕਾਨਦਾਰ ਨੂੰ ਆਈ। ਸੋ ਮੁਸ਼ਕਲਾਂ ਬੜੀਆਂ ਕੱਟੀਆਂ, ਪਰ ਉਸ ਦੇ ਬਾਅਦ ਹੁਣ ਸੈਕਿੰਡ ਜਿਹੜੀ ਹੈ ਲਹਿਰ ਉਹ ਵੀ ਆਈ ਹੈ, ਇਸ ਦੇ ਵਿੱਚ ਵੀ ਪੰਜਾਬ ਜਿਹੜਾ ਹੈਗਾ ਕਾਫੀ ਹੱਦ ਤੱਕ ਜਿਹੜਾ ਹੈਗਾ ਕੰਟਰੋਲ ਰਿਹਾ, ਲੋਕਾਂ ਨੇ ਬੜਾ ਸਾਥ ਦਿੱਤਾ। ਹੁਣ ਤੀਜੀ ਲਹਿਰ ਆਉਣ ਦੀ ਹੈ ਸੰਭਾਵਨਾ। ਸੋ ਮੈਂ ਸਾਰੇ ਹਲਕਾ ਨਿਵਾਸੀਆਂ ਨੂੰ ਜਿਹੜੀ ਇਹ ਆਉਣ ਦੀ ਸੰਭਾਵਨਾ ਹੈ ਕਰੋਨਾ ਦੀ, ਇਹ ਜ਼ਿਆਦਾ ਤੌਰ ਕਹਿੰਦੇ ਵੀ ਬੱਚਿਆਂ 'ਤੇ ਅਸਰ ਜ਼ਿਆਦਾ ਹੋਊਗੀ। ਸੋ ਮੈਂ ਕਹੂੰਗਾ ਵੀ ਬੱਚਿਆਂ ਨੂੰ ਵੀ ਅੱਜ ਕੱਲ੍ਹ ਜਿਹੜੀ ਇਹ ਮਾਸਕ ਲਾ ਕੇ ਰੱਖੋ, ਜੇ ਜ਼ਰੂਰੀ ਕੰਮ ਹੋਵੇ ਤਾਂ ਸ਼ਹਿਰ ਆਓ, ਆਪਣਾ ਕੰਮ ਵੀ ਕਰੋ। ਅਤੇ ਮਾਸਕ ਨੂੰ ਜਿੱਥੇ ਤੱਕ ਹੋਵੇ ਵੀ ਰੋਟੀ ਚਾਹੇ ਖਾਣੀ ਭੁੱਲ ਜਾਓ, ਮਾਸਕ ਲਾਉਣੀ ਨਾ ਭੁੱਲੋ। ਸੋ ਮਾਸਕ ਲਾਓ ਤਾਂ ਕਿ ਕੁਛ ਦੂਰੀ ਵੀ ਰੱਖੋ। ਜਿਹੜੇ ਅਸੀਂ 50-50 100-100 ਬੰਦੇ ਇਕੱਠੇ ਹੋ ਜਾਂਦੇ ਹਾਂ, ਉਹ ਇੱਕ ਜਗ੍ਹਾ ਇਕੱਠੇ ਨਾ ਹੋ ਜਿੱਥੇ ਤੱਕ ਹੋ ਸਕੇ। ਸੋ ਅਸੀਂ ਇਹ 'ਤੇ ਜੇ ਕੰਟਰੋਲ ਕਰ ਗਏ, 2-4 ਮਹੀਨੇ ਦੀ ਗੱਲ ਹੈ। ਸੋ ਉਸ ਤੋਂ ਬਾਅਦ ਇਹ ਜਿਹੜਾ ਪੰਜਾਬ ਦੇ ਵਿੱਚ ਕੋਈ ਵੀ ਜਿਹੜੀ ਇਹ ਮਹਾਂਮਾਰੀ ਤੋਂ ਅਸੀਂ ਛੁਟਕਾਰਾ ਪਾ ਲੈਣਗੇ। ਇਹ ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਬੋਲਾ ਚੌਰ ਹਲਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਜਿਹੜੀ ਕਰੋਨਾ ਜ਼ਰੂਰੀ ਹੈ, ਮਾਸਕ ਕਰੋਨਾ ਤੋਂ ਛੁਟਕਾਰਾ ਪਾਉਣ ਲਈ ਮਾਸਕ ਲਾਉਣਾ ਜ਼ਰੂਰੀ ਹੈ। ਕਿਸੇ ਨਾਲ ਜੇ ਹੱਥ ਨਾ ਮਿਲਾਓ, ਜੇ ਹੱਥ ਮਿਲਾਉਣੇ ਹੈ ਤਾਂ ਸਾਬਣ ਦੇ ਨਾਲ, ਜੇ ਨੱਕ ਨੂੰ ਲਾਉਣੇ ਹਾਂ ਤਾਂ ਹੱਥ ਧੋ, ਤਾਂ ਕਿ ਜਿਹੜਾ ਹੈਗਾ ਇਸ 'ਤੇ ਕੋਈ ਜਿਹੜਾ ਛੁਟਕਾਰਾ ਮਿਲ ਸਕੇ। ਇਹੀ ਮੇਰੀ ਅਪੀਲ ਹੈ ਤੁਹਾਡੇ ਚੈਨਲ ਥਰੂ। ਔਰ ਲੋਕਾਂ ਨੇ ਸਾਥ ਵੀ ਬੜਾ ਦਿੱਤਾ, ਔਰ ਕੁਛ ਮੁਸ਼ਕਲਾਂ ਵੀ ਸਾਡੇ ਆਈਆਂ, ਆਕਸੀਜਨ ਦੀ ਘਾਟ ਆਈ ਬੜੀ ਮੁਸ਼ਕਲ, ਜਿਹੜਾ ਕੰਟਰੋਲ ਕੀਤਾ। ਮੈਂ ਵੀ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੈਂ ਆਪਣੇ ਦਫ਼ਤਰ ਤੋਂ ਜਿਹੜਾ ਹੈਗਾ ਆਕਸੀਜਨ ਦੇ ਸਿਲੰਡਰ ਪ੍ਰੋਵਾਈਡ ਕੀਤੇ, ਜਿਹੜੇ ਜ਼ਰੂਰਤ ਪਈ। ਅਸੀਂ ਜਿਹੜੀ ਇੱਕ ਕਿੱਟ ਵੀ ਬਣਾਈ ਵੀ ਹੈ ਜਿਹੜੀ ਕਿ ਕਰੋਨਾ ਦੇ ਵਿੱਚ 14 ਦਿਨ ਲਈ ਕੰਮ ਆਉਂਦੀ ਹੈ, ਉਹ ਜਿਹਦੇ ਵਿੱਚ ਸਾਰੀਆਂ ਦਵਾਈਆਂ ਹੈਗੀਆਂ ਹੈ। ਇਹ ਕਿੱਟ ਜਿਹੜੀ ਆ ਤੁਸੀਂ ਫਰੀ ਆਫ ਕੋਸਟ ਲੋਕਾਂ ਨੂੰ ਦੇ ਰਹੇ ਹੋ ਜੀ? ਅਸੀਂ ਲੋਕਾਂ ਨੂੰ ਫਰੀ ਆਫ ਕੋਸਟ ਦਿੰਦੇ, ਆਪਣੀ ਵੱਲੋਂ ਦੇ ਰਹੇ ਹਾਂ। ਔਰ ਉਹਦੇ ਘਰ ਜਦੋਂ ਸਾਨੂੰ ਪਤਾ ਲੱਗ ਜਾਂਦਾ ਵੀ ਇਹਨੂੰ ਪੰਜਾਬ ਸਰਕਾਰ ਤੋਂ ਨਹੀਂ ਮਿਲੀ ਹੈਗੀ ਜਾਂ ਉਪਲਬਧ ਨਹੀਂ ਹੋ ਸਕੀ, ਤਾਂ ਅਸੀਂ ਉਹਦੇ ਘਰ ਜਾ ਕੇ ਉਹਨੂੰ ਜਾ ਕੇ ਕਿੱਟ ਉਪਲਬਧ ਕਰਾਉਂਦੇ ਹਾਂ ਤਾਂ ਕਿ ਜਿਹੜਾ ਹੈਗਾ ਕਰੋਨਾ ਤੋਂ ਉਹਨੂੰ ਛੁਟਕਾਰਾ ਮਿਲੇ, ਤਾਂ ਲੋਕਾਂ ਨੂੰ ਬਹੁਤਿਆਂ ਨੂੰ ਆਰਾਮ ਵੀ ਬਹੁਤ ਜਲਦੀ ਆਇਆ। ਸੋ ਮੈਂ ਅੱਜ ਵੀ ਇਹੀ ਬੇਨਤੀ ਕਰਦਾ ਵੀ ਕਰੋਨਾ ਦਾ ਮੇਰੇ ਲਾਇਕ ਕੋਈ ਵੀ ਤੁਸੀਂ ਕੋਈ ਮੁਸ਼ਕਲ ਤੋਂ ਮੁਸ਼ਕਲ ਕੰਮ ਵੀ ਹੋਵੇ ਉਹ ਮੈਨੂੰ ਆ ਕੇ ਦਫ਼ਤਰ ਦੱਸ ਦਿਉ, ਮੈਂ ਹਰ ਤਰ੍ਹਾਂ ਦੀ ਮਦਦ ਕਰਨ ਨੂੰ ਤੁਹਾਡੀ ਤਿਆਰ ਹਾਂ। ਤੁਸੀਂ ਜੋ ਕਰੋਨਾ ਦੀ ਤੀਸਰੀ ਵੇਵ ਆਉਣ ਦੀ ਗੱਲ ਹੋ ਰਹੀ ਹੈ, ਸੰਭਾਵਨਾ ਆ, ਉਹਦੇ ਲਈ ਵੀ ਤੁਸੀਂ ਕੁਛ ਪੁਖਤਾ ਪ੍ਰਬੰਧ ਪਹਿਲਾਂ ਤੋਂ ਕਰਕੇ ਰੱਖ ਰਹੇ ਹੋ ਬੱਚਿਆਂ ਦੇ ਲਈ ਜੀ? ਹਾਂ, ਜਿਹੜੇ ਅਸੀਂ ਹੈਗੇ ਆ ਕਰੋਨਾ ਦੇ ਚਾਹੇ ਸਿਲੰਡਰ ਬੱਚਿਆਂ ਨੂੰ ਵੀ ਆ ਸਕਦੀ ਹੈ, ਇਹੀ ਦਵਾਈਆਂ ਜਿਹੜੀਆਂ ਹੈਗੀਆਂ ਆ ਸਕਦੀਆਂ। ਅਸੀਂ ਫਿਰ ਵੀ ਡਾਕਟਰਾਂ ਨਾਲ ਡਿਸਕਸ ਕਰਕੇ ਜੇ ਕੋਈ ਹੋਰ ਦਵਾਈ ਦੀ ਉਪਲਬਧ ਕਰਾਉਣੀ ਪਈ ਅਸੀਂ ਉਹ ਉਸੇ ਤਰ੍ਹਾਂ ਦੀ ਕਿੱਟ ਤਿਆਰ ਕਰਕੇ ਉਹ ਵੀ ਅਸੀਂ ਦੇਵਾਂਗੇ। ਵੈਸੇ ਤਾਂ ਮੈਂ ਅਕਾਲ ਪੁਰਖ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦਾ
कि ਸਾਡੇ ਪੰਜਾਬ ਦੇ ਵਿੱਚ ਇਹੋ ਜਿਹੀ ਨੌਬਤ ਨਾ ਹੀ ਆਵੇ। ਬਾਕੀ ਇੱਕ ਮੇਰਾ ਐਮ ਐਲ ਏ ਸਾਹਿਬ ਹੋਰ ਕੁਐਸਚਨ ਆ ਕਿ ਇੱਕ ਨਾ ਤੋਮਤਾਂ ਬਹੁਤ ਉੱਠਦੀਆਂ ਹੈ ਜੀ, ਅਸੀਂ ਕੁਛ ਦਿਨ ਤੋਂ ਕੁਛ ਵੀਡੀਓਜ਼ ਦੇਖ ਰਹੇ ਸੀਗੇ ਕਿ ਜਿਵੇਂ ਕੰਗਣਾ ਪੁਲ ਦਾ ਪੁਲ ਬਣਿਆ ਆ ਉਹਦੇ ਥੱਲੇ ਕਹਿੰਦੇ ਤਰੇੜਾਂ ਆ ਗਈਆਂ, ਇਸ ਤਰ੍ਹਾਂ ਦੀ ਸਮੱਸਿਆ ਮੈਂ ਕੀ ਇਹ ਇੱਕ ਵਿਰੋਧੀ ਪਾਰਟੀ ਦਾ ਸਿਰਫ ਐਲੀਗੇਸ਼ਨ ਆ ਜਾਂ ਫਿਰ ਕੀ ਸਮੱਸਿਆ ਇੱਥੇ ਹੈਗੀ ਹੈ ਜੀ? ਕੋਈ ਤਰੇੜਾ ਨਹੀਂ ਆਇਆ ਉੱਥੇ, ਪਾਣੀ ਨਾਲੋਂ ਗਿਆ ਉਹ, ਕੋਈ ਉਹਦੀ ਰਿਪੇਅਰ ਸੜਕ ਵਾਲਿਆਂ ਨੇ ਕਰਨੀ ਹੁੰਦੀ ਹੈ, ਉਹ ਆਪਾਂ ਹਦਾਇਤ ਕਰਤੀ ਬਈ ਜਿਹੜੀ ਉਹ ਥੱਲੇ ਦੇ ਮਿੱਟੀ ਖਰੀ ਆ ਉਹਨੂੰ ਬਣਾ ਦਿਉ, ਪੁਲ ਦਾ ਕੋਈ ਨਹੀਂ ਹੋਇਆ, ਪੁਲ ਵਧੀਆ ਹੋਇਆ। ਤੁਹਾਨੂੰ ਹੋਰ ਮੈਂ ਦੱਸ ਦੇਣਾ ਚਾਹੁੰਦਾ, ਸਾਡੇ ਇੱਥੇ ਲੱਕੜ ਮੰਡੀ ਬਿਲਕੁਲ ਕੱਚੀ ਸੀਗੀ, ਇੱਥੇ ਮੈਂ 22-23 ਕਰੋੜ ਰੁਪਏ ਦੇ ਨਾਲ ਜਿਹੜਾ ਹੈਗਾ ਇਸ ਮੰਡੀ ਦੀ ਡਿਵੈਲਪਮੈਂਟ ਕਰਵਾਈ। ਔਰ ਜਿਹੜਾ ਤੁਸੀਂ ਦੇਖਿਆ ਹੋਣਾ, ਤੁਸੀਂ ਗੜੀ ਤੋਂ ਆਉਂਦੇ ਹੈ, ਜੰਪਲ ਵੀ ਤੁਸੀਂ ਇੱਥੇ ਦੇ ਹੀ ਹੈ, ਬੜੀ ਛੋਟੀ ਜਿਹੜਾ ਪੁਲ ਸੀਗਾ ਕੰਗਣਾ ਪੁਲ ਨੂੰ ਜਿਹੜਾ ਗੜੀ ਨੂੰ ਜਾਂਦਾ ਸੀਗਾ ਉਹ ਮੈਂ ਸਭ ਤੋਂ ਪਹਿਲਾਂ ਆਉਂਦੇ ਨੇ ਉਹਨੂੰ ਚੌੜਾ ਕੀਤਾ ਤਾਂ ਕਿ ਕੋਈ ਐਕਸੀਡੈਂਟ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ। ਇਸੇ ਤਰ੍ਹਾਂ ਜਿਹੜੇ ਚੋਹਾਂ ਦੇ ਵਿੱਚ ਲੱਕੜ, ਜਿਹੜੀ ਸਾਡੀ ਲੱਕੜ ਮੰਡੀ ਅੱਜ ਕੱਲ੍ਹ ਲੱਕੜ ਉੱਥੇ ਜਾ ਰਹੀ ਹੈ, ਉੱਥੇ ਵੀ ਅਸੀਂ ਜਿਹੜੇ ਚੋਹ ਵਗਦੇ ਸੀਗੇ ਉਹਨਾਂ ਪਰ ਪੁਲ ਪਾ ਕੇ ਤਾਂ ਕਿ ਆਵਾਜਾਵੀ ਨੂੰ ਕੋਈ ਫਰਕ ਨਾ ਪਵੇ, ਤਾਂ ਬੜੇ ਆਰਾਮ ਨਾਲ ਵਪਾਰੀ ਜਿਹੜਾ ਲੱਕੜ ਖਰੀਦ ਸਕਣ, ਅਸੀਂ 2 ਪੁਲ ਉੱਥੇ ਵੀ ਬਣਾਏ। ਸੋ ਕਹਿਣ ਦਾ ਭਾਵ ਹੈ ਓਪੋਜੀਸ਼ਨ ਨੂੰ ਕਹਿਣ ਨੂੰ ਕੋਈ ਮੁੱਦਾ ਹੈ ਨਹੀਂ, ਬਾਕੀ ਤੋਮਤਾਂ ਤਾਂ ਪਈ ਲਾਣੀ ਆ, ਹੋਰ ਹੁਣ ਉਹ ਕਰਨ ਵੀ ਕਿਆ ਵਿਹਲੇ, ਜਾਂ ਤਾਂ ਉਹਨਾਂ ਨੂੰ ਕੁਛ। ਅਸੀਂ ਤਾਂ ਹਰੇਕ ਭਲਾਈ ਦਾ ਕੰਮ ਚਾਹੁੰਦੇ ਹਾਂ, ਭਲਾਈ ਦਾ ਕਰਦੇ ਹਾਂ। ਜੇ ਅਸੀਂ ਇੱਥੇ ਦੇਖਿਆ ਗਰੀਬ ਲੋਕਾਂ ਨੂੰ, ਹੋਰਨਾਂ ਨੂੰ ਸਿਲੰਡਰ ਨਹੀਂ ਤਾਂ ਮਿਲਦੇ ਆਕਸੀਜਨ ਦੇ, ਅਸੀਂ ਆਪਣੇ ਇੰਤਜ਼ਾਮ ਕਰਕੇ ਆਪਣੇ ਦਫ਼ਤਰ ਵਿੱਚ ਆਕਸੀਜਨ ਸਿਲੰਡਰ ਉਹ ਵੀ ਲੋਕਾਂ ਨੂੰ ਅਸੀਂ ਦੇ ਰਹੇ ਹਾਂ ਜਿਨ੍ਹਾਂ ਨੂੰ ਕਿਸੇ ਨੂੰ ਇੱਦਾਂ ਦੀ ਕੋਈ ਦਿੱਕਤ ਆਉਂਦੀ ਹੈ। ਫਿਰ ਅਸੀਂ ਲੋਕਾਂ ਨੂੰ ਦੇਖਿਆ ਬਈ ਸਰਕਾਰੀ ਵੱਲੋਂ ਕੋਈ ਦਵਾਈ ਜਿਹੜੀ ਹੈਗੀ ਹੈ ਮਿਲਦੀ ਨਹੀਂ ਹੈਗੀ ਹੈ, ਉਹਦੇ ਲਈ ਜਿੱਦਾਂ ਫਤਿਹ ਕਿੱਟ ਬਣਾਈ ਸੀਗੀ, ਅਸੀਂ ਵੀ ਜਿਹੜੀ ਹੈਗੀ ਹੈ ਕਿੱਟ ਬਣਾਈ ਇੱਕ, ਉਹਦੇ ਵਿੱਚ ਸਾਰੀਆਂ ਚੀਜ਼ਾਂ ਜਿਹੜੀਆਂ ਉਪਲਬਧ ਸੀਗੀਆਂ ਜਿਹੜੀਆਂ ਕਿ ਕਰੋਨਾ ਦੀ ਲੋੜ ਹੈ, ਉਹ ਜਿਹੜਾ 14 ਦਿਨ ਰਹਿ ਕੇ ਉਹ ਦਵਾਈ ਖਾ ਕੇ ਬਿਲਕੁਲ ਜਿਹੜਾ ਹੈਗਾ ਮਰੀਜ਼ ਠੀਕ ਹੋ ਜਾਂਦਾ ਸੀਗਾ। ਅਸੀਂ ਉਹ ਵੀ ਭਲਾ ਜਾਗਾ ਜਿੱਥੇ ਜਿੱਥੇ ਲੋੜ ਹੈ ਅਸੀਂ ਉਹਨਾਂ ਪਿੰਡਾਂ ਵਿੱਚ ਅੱਪ ਜਾ ਕੇ ਉੱਥੇ ਉਹਨਾਂ ਲੋਕਾਂ ਨੂੰ ਉਪਲਬਧ ਕਰਾਈ। ਸੋ ਸਾਡਾ ਫਰਜ਼ ਹੈ ਲੋਕਾਂ ਦੀ ਸੇਵਾ ਕਰਨੀ, ਅਸੀਂ ਕੋਈ MLA ਨਹੀਂ, ਅਸੀਂ ਇਲਾਕੇ ਦੇ ਸੇਵਾਦਾਰ ਹਾਂ, ਸੇਵਾਦਾਰ ਬਣ ਕੇ ਕੰਮ ਕਰ ਰਹੇ ਹਾਂ, ਔਰ ਸਾਨੂੰ ਕਰਨਾ ਵੀ ਚਾਹੀਦਾ। ਬਾਕੀ ਜਿਹੜੇ ਬਚਦੇ ਕੰਮ ਹੈ ਇਹਨਾਂ 5-6 ਮਹੀਨਿਆਂ ਵਿੱਚ ਅਸੀਂ ਉਹ ਵੀ ਪੂਰੇ ਨੇਪਰੇ ਚਾੜ੍ਹ ਦੇਣੇ ਹੈ। ਸੋ ਅਸੀਂ ਕਰਜ਼ਾ ਮਾਫ਼ੀ ਵੀ ਜਿਹੜਾ ਮਾਫ਼ ਕੀਤਾ, ਔਰ ਮੈਂ ਕਹਿ ਸਕਦਾ ਪੂਰੇ ਪੰਜਾਬ ਵਿੱਚੋਂ ਮੇਰੇ ਹਲਕੇ ਦੇ ਵਿੱਚ ਵੱਧ ਕਰਜ਼ਾ ਮਾਫ਼ ਹੋਇਆ। ਸੋ ਇੱਕ ਐਸੀ ਭਾਈਚਾਰੇ ਦਾ ਰਹਿੰਦਾ ਉਹ ਵੀ ਅਸੀਂ ਜਲਦੀ ਜਿਹੜਾ ਹੈਗਾ ਕਰਜ਼ਾ ਮਾਫ਼ ਕਰ ਦੇਣਾ, ਤਾਂ ਕਿ ਜਿਹੜਾ ਲੋਕਾਂ ਨਾਲ ਅਸੀਂ ਵਾਅਦੇ ਕੀਤੇ ਸੀਗੇ ਉਹ ਜਿਹੜੇ ਅਸੀਂ ਪੂਰੇ ਤਕਰੀਬਨ ਕਰ ਦੇਣੇ ਆ ਜੀ। ਲੋਕਾਂ ਨੂੰ ਆਉਣ ਵਾਲੇ ਸਮੇਂ ਵਿੱਚ ਵੋਟਾਂ ਆ ਰਹੀਆਂ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਬਲਾਚੌਰ ਵਾਸੀਆਂ ਨੂੰ? ਲੋਕਾਂ ਨੂੰ ਤਾਂ ਮੈਂ ਤਾਂ ਇਹੀ ਅਪੀਲ ਕਰਨਾ ਚਾਹੁੰਦਾ ਹਾਂ ਬਈ ਵਿਕਾਸ ਦੇ ਮੁੱਦੇ 'ਤੇ ਸਾਡਾ ਬਲਾਚੌਰ 20 ਸਾਲ ਪਿਛੜ ਗਿਆ ਸੀਗਾ ਜੀ, ਕਾਫੀ। ਤੁਸੀਂ ਆਪ ਖੁਦ ਵੀ ਜਾ ਕੇ ਦੇਖਿਆ ਹੈ, ਤੁਸੀਂ ਘੁੰਮਦੇ ਰਹਿੰਦੇ ਸੀਗੇ ਬਲਾਚੌਰ ਦੇ ਵਿੱਚ, ਪ੍ਰੋਪਰ ਪਿੰਡਾਂ ਨਾਲੋਂ ਵੀ ਬੁਰਾ ਹਾਲ ਸ਼ਹਿਰ ਦਾ ਸੀਗਾ। ਸਾਡੇ ਪੂਰੇ ਬਲਾਚੌਰ ਪੂਰੇ ਹਲਕੇ ਦੇ ਵਿੱਚ ਇੱਕੋ ਹੀ ਸ਼ਹਿਰ ਹੈ ਬਲਾਚੌਰ, ਜਿੱਥੇ ਕਿ ਤੁਸੀਂ ਪੈਦਲ ਨਹੀਂ ਤੇਜ਼ ਚੱਲ ਸਕਦੇ। ਅੱਜ ਤੁਸੀਂ ਲੋਕ ਵਿਕਾਸ ਹੈ, ਲੋਕ ਕੰਮ ਚਾਹੁੰਦੇ ਆ, ਮੈਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਾਂਗਾ ਬਈ ਤੁਸੀਂ ਵਿਕਾਸ ਦੇ ਮੁੱਦੇ 'ਤੇ ਜਿਹੜਾ ਵੀ ਕੰਮ ਹੈ ਉਹ ਤਾਂ ਵੋਟ ਮੰਗਣ ਦੇ ਹੱਕਦਾਰ ਹੈ ਜਿਹਨੇ ਵੀ ਕੋਈ ਕੰਮ ਕੀਤਾ ਹੈਗਾ। ਸੋ ਮੈਂ ਤਾਂ ਲੋਕਾਂ ਨੂੰ ਅਪੀਲ ਕਰੂੰਗਾ, ਮੈਂ ਤਾਂ ਉਹਨਾਂ ਦਾ ਸੇਵਾਦਾਰ ਹਾਂ ਔਰ ਸੇਵਾਦਾਰ ਬਣ ਕੇ ਰਹਿਣਾ। ਜੇ ਕਿਸੇ ਨੂੰ ਕੋਈ ਵੀ ਮੁਸ਼ਕਲ ਆਉਂਦੀ ਮੇਰੇ ਦਫ਼ਤਰ ਆ ਕੇ ਦੱਸਣ, ਅਸੀਂ ਜਿਹੜਾ ਉਹਦਾ ਮਸਲਾ ਹੱਲ ਕਰਾਂਗੇ। ਅੱਜ ਮੈਂ ਤੁਹਾਨੂੰ ਦੱਸਣਾ ਵੀ ਚਾਹੁੰਦਾ ਵੀ ਮੈਂ ਇੱਕ ਦਫ਼ਤਰ ਹੋਰ ਨਾਲ ਦਾ ਖੋਲ੍ਹਿਆ, ਤੁਹਾਨੂੰ ਦਿਖਾਵਾਂਗੇ। 3 ਆਦਮੀ ਇੱਥੇ ਰੱਖੇ ਲੜਕੇ ਜਿਨ੍ਹਾਂ ਦੇ ਨੀਲੇ ਕਾਰਡ ਬਣਨੇ ਹੈ, ਜਾਂ ਪੈਨਸ਼ਨ ਨੂੰ ਕੋਈ ਤਰੁੱਟੀ ਜਾਂਦੀ ਜਾਂ ਕੋਈ ਹੋਰ ਹੈ, ਜਾਂ ਕੋਈ ਐਪਲੀਕੇਸ਼ਨ ਲਿਖਣੀ ਉਹ ਇੱਥੇ ਲਿਖੀ ਜਾਂਦੀ ਹੈ ਤਾਂ ਕਿ ਉਹਨੂੰ ਕਚਹਿਰੀਆਂ ਦੇ ਵਿੱਚ ਨਾ ਜਾਣਾ ਪਵੇ। ਅਸੀਂ ਜਿੱਥੇ ਤੱਕ ਹੋਇਆ ਲੋਕਾਂ ਨੂੰ ਸਹੂਲਤ ਦਿੰਦੇ ਹਾਂ, ਸਹੂਲਤ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਜੇ ਫਿਰ ਵੀ ਕੋਈ ਕਮੀ ਰਹੀ ਮੈਨੂੰ ਕੋਈ ਤੁਹਾਡੇ ਚੈਨਲ ਥਰੂ ਦੱਸਣਗੇ, ਮੈਂ ਉਹ ਵੀ ਦੂਰ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗਾ ਜੀ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਸੋ ਇਹ ਸਨ ਸਾਡੇ MLA ਸਾਹਿਬ ਚੌਧਰੀ ਦਰਸ਼ਨ ਲਾਲ ਮੰਗੂਪੁਰ ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈ ਲੋਕਾਂ ਦੇ ਸਰਵਪੱਖੀ ਵਿਕਾਸ ਦੇ ਲਈ, ਬਲਾਚੌਰ ਦੇ ਵਿਕਾਸ ਲਈ ਬਹੁਤ ਵਧੀਆ ਕੰਮ ਕਰ ਰਹੇ ਆ, ਬਹੁਤ ਮਾਣ ਵਾਲੀ ਗੱਲ ਹੈ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਲੋਕਾਂ ਨੂੰ ਇੱਕ ਚੰਗਾ ਭਵਿੱਖ ਮਿਲੇਗਾ, ਐਜੂਕੇਸ਼ਨ ਦੇ ਸੰਬੰਧ ਦੇ ਵਿੱਚ, ਸਿਹਤ ਸਹੂਲਤਾਂ ਦੇ ਸੰਬੰਧ ਦੇ ਵਿੱਚ, ਜਾਂ ਫਿਰ ਬਲਾਚੌਰ ਦੇ ਵਿਕਾਸ ਲਈ ਜਿਹੜੇ ਆ ਸਾਡੇ MLA ਸਾਹਿਬ ਇਸੇ ਤਰ੍ਹਾਂ ਅੱਗੇ ਕੰਮ ਕਰਦੇ ਰਹਿਣਗੇ।
ਸੋ ਇਸੇ ਤਰ੍ਹਾਂ ਦੇਖਦੇ ਰਹੋ, ਆਪਾਂ ਨਵੀਆਂ ਖਬਰਾਂ ਹਰ ਰੋਜ਼ ਤੁਹਾਡੇ ਕੋਲ ਲੈ ਕੇ ਆਉਂਦੇ ਰਹਾਂਗੇ। ਸੋ ਦੇਖਦੇ ਰਹੋ ਨਿਰਪੱਖ ਪੋਸਟ। ਪੰਜਾਬ ਅਤੇ ਪੰਜਾਬੀਅਤ ਨਾਲ ਜੁੜਿਆ ਹਰ ਮੁੱਦਾ, ਹਰ ਖਬਰ ਨਿਰਪੱਖ ਤਰੀਕੇ ਨਾਲ ਤੁਹਾਡੇ ਤੱਕ ਪਹੁੰਚਣ ਦੀ ਕੋਸ਼ਿਸ਼ ਵਿੱਚ ਤੁਸੀਂ ਵੀ ਦੇਵੋ ਸਾਡਾ ਸਾਥ। ਤਾਂ ਹੁਣੇ ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ ਯੂਟਿਊਬ 'ਤੇ ਅਤੇ ਫੋਲੋ ਕਰੋ ਇੰਸਟਾ ਅਤੇ ਟਵਿੱਟਰ 'ਤੇ ਨਿਰਪੱਖ ਪੋਸਟ, ਖਬਰ ਦੀ ਨਿਰਪੱਖ ਆਵਾਜ਼। ਵਿਜ਼ਿਟ ਕਰੋ www.nirpakhpost.com।